हाँ जी। लाइफ हिस्ट्री है एक बहुत बहादुर शख्स की, जिनका नाम था हरी सिंह नलवा। वो सिख हिस्ट्री में उनका बहुत बड़ा नाम है, उन्होंने बड़ी फतवाहत थी उनकी। तो देखते हैं उसकी फरमाइश भी है। चले हाँ जी, सत श्रीकाल जी सारे। सो पंजाब मिड भी थोड़ा बहुत बहुत स्वागत करते हैं। तो अज असी गल कर जा रहे हैं उस इंसान की जिन्ह का नाम दुनिया के इतिहास में सुनहरी अखरों नाल लिखा गया है। तो इन्होंने अपने जीवन में बहुत ज़्यादा मुकाबले किए हैं, तो जितते भी ने। हाँ जी, असी गल कर जा रहे हैं हरी सिंह नलूआ जी बारे, जिन्हों का जन्म 1791 28 अप्रैल गुजरांवाला पाकिस्तान होया। इन्हों के पिता का नाम गुरदयाल सिंह, माता का नाम बीबी धर्म कौर जी सी। इन्हां दे दादा सरदार बिशन सिंह जी सी, जो अहमद शाह अबदाली नाल लड़दे हुए शहीद हो गए सी। ते जदों 1881 विच एक अंग्रेज जदों दुनिया के सब तो ज़्यादा कामयाब जरनैलों बारे लिखण लग्या, तो हरी सिंह नलूआ जी का नाम लिखते समय उसका सिर झुक गया सी। ते उसका कहना सी कि बेशक किसी की नज़र में सिकंदर एक महान योद्धा होगा, तो किसी की नज़र में चंगेज खां, पर मेरी नज़र में हरी सिंह नलूआ जी ही बहादुर जरनैल होंगे, क्योंकि उसका यह कहना सी कि दरियाए खैबर ते आके हरेक योद्धा हारिया है, पर उसनू फतेह किया सिर्फ हरी सिंह नलूआ जी ने। ते उसने दस्या कि जेकर अंग्रेजां जिन्नी सेना हरी सिंह नलूआ जी दे कोल हुंदी तां उह पूरी दुनिया नू जित सकदे सी। ते जदों इन्हां दी उम्र 7 साल दी सी तां उस वक्त इन्हां दे पिता गुरदयाल सिंह जी इस दुनिया नू छड्ड के चले गए सी। ते उस तों बाद इन्हां ने कुछ समां अपने नानके अपनी माता दे नाल रह के गुजारिया। तो इस दौरान हरी सिंह नलूआ जी ने पंजाबी फारसी के नाल नाल होर कई भाषावां भी सीखियां, तो वह घोड़सवारी तो तीर अंदाजी भी सीखे। तो अगे गल करदे हां, महाराजा रणजीत सिंह जी हर बसंत पंचमी ते एक दरबार करिया करदे सी, जिस विच नौजवान घोड़सवारी तीर अंदाजी ते हथियारां दे जौहर दिखाया करदे सी। ते जदों इह 15 साल दे होए तां इन्हां ने भी उत्थे जा के अपने घोड़सवारी दे नाल नाल कृपान नूं इक वक्खरे तरीके नाल चलाउण दे जौहर दिखाए, जिस तों बाद महाराजा रणजीत सिंह जी ने देखा कि एक नौजवान वक्खरे तरीके नाल जौहर दिखा रहा है, ते उन्हां नूं ओह बहुत पसंद आए, ते उन्हां ने खुश होकर उन्हां नूं अपने कोल बुलाया। ते उस वक्त उन्हां दा नाम सिर्फ हरी सिंह सी। तो महाराजा रणजीत सिंह जी ने उन्होंने कोल बुला के एक सोने का कैंठा उन्होंने गल में पा दिता, तो अपनी फौज के शामिल कर लिया। तो उस समय पंजाब ते महाराजा रणजीत सिंह जी का राज सी, ते वो अपने सैनिकों को युद्ध शिक्षा देने लई विदेशों तो आर्मी जरनल बुलाया करते सी। ते अज भी पाकिस्तान विच उन्हां फ्रेंच जरनल्स दीयां कबरां पाईयां जांदियां ने, जो भारत विच सिख सैनिकों नूं शिक्षा देने लई आउंदे सी। ते महाराजा रणजीत सिंह जी ने सिर्फ युद्ध शिक्षा ही नहीं बल्कि विदेशी भाषावां भी अपनी सैना नूं उन्हां तों सिखवाईयां सी। ते एक बहुत मशहूर किस्सा है जो तुसी सब ने सुने ही होना है कि एक दिन हरी सिंह नलूआ जी महाराजा रणजीत सिंह जी नाल जंगल विच जा रहे सी, तां उत्थे उन्हां नूं एक शेर मिल गया। ते उन्होंने महाराजा रणजीत सिंह जी नूं कहा कि थोड़े तो पहला इस नाल लड़न दा मेरा हक बनता है। ते उन्होंने अगे वध के शेर दा सामना कीता, पर उन्होंने हाथ चों तलवार छुट गई सी, पर उन्होंने जो उत्थे कीता वह हैरान कर देने वाला सी। ते अक्सर असी देखते हैं कि शेर दा शिकार नेजे या बंदूक नाल कीता जांदा है, वह भी बहुत दूरी बना के, पर कौम दे ए जरनैल ने अपने गात्रे दी कृपान दे नाल उस शेर दा शिकार कर दिता, ते उसका जवाड़ा विचकार तों उपाड़ दिता सी। जदकि शेर के जबड़े का प्रैशर 900 तो लैके 1100 पाउंड पर स्केयर इंच हुंदा है। इस तो असी अंदाजा लगा सकते हैं कि उन्हां दीयां बाहां दे विच किन्नी जान होएगी। ते उस वक्त महाराजा रणजीत सिंह जी ने इन्हां नूं अपने गल दे नाल ला के कहा सी कि तू मेरा राजा नाल है। ते राजा नाल शेरां दा शिकार करिया करदा सी, ते राजे नाल दा महाराजा रणजीत सिंह जी दे मन विच बहुत वधिया अक्स बनिया होया सी, क्योंकि उन्हें भी बिना नेजे तो ही शेर का शिकार किया। इस तो बाद उन्हों का नाम हरी सिंह तो हरी सिंह नलूआ पै गया सी। ते जिस तो बाद इन्हों की जागीर विच वाधा किया गया, तो उन्होंने वेलों में उस तो सालाना आमदन 993,000 रुपये सी। तो थानू दस दिए कि यह जरनैल उस जागीर का करता की सी। अद्धी जागीर की रकम गुरुधामा ते खर्च की जाती सी, ते काल तख्त साहब ते जो सोने का गुंबद सी वह भी इस विचों ही बनाया गया सी। ते भाई जोगा सिंह जी का जो पिशावर दे विच गुरुद्वारा है वह भी इस तो ही तैयार किया गया सी। ते जिथे गुरु नानक देव जी ने पत्थर नूं रोक के बली कंधारी का हंकार तोड़िया सी, जिहड़ा गुरुद्वारा तुसी पंजा साहब अज देखदे हो, उस नूं भी हरी सिंह नलूआ जी वल्लों ही तैयार कराया गया सी। ते इस तो इलावा वह निजी तौर पर जागीर विचों अपने उत्ते कोई भी खर्च नहीं करते सी, बल्कि वह बाकी पैसा अपनी फौज ते खर्च करिया करते सी। ते असी सोच भी नहीं सकते जदों महाराजा रणजीत सिंह जी ने कसूर नूं फतेह कीता सी उस विच इन्होंने अहम भूमिका निभाई सी। ते उस वक्त इन्हां दी उम्र 15.5 साल दी सी।
ਤੇ ਇਸ ਤੋਂ ਅਸੀਂ ਅੰਦਾਜ਼ਾ ਲਗਾ ਸਕਦੇ ਹਾਂ ਕਿ ਉਹਨਾਂ ਦੀ ਸ਼ਸਤਰ ਵਿੱਦਿਆ ਕਿਵੇਂ ਦੀ ਹੋਵੇਗੀ। ਤੇ ਇਸ ਤੋਂ ਬਾਅਦ ਹਰੀ ਸਿੰਘ ਨਲੂਆ ਜੀ ਨੇ ਮੁਲਤਾਨ ਦੀ ਲੜਾਈ ਲੜੀ ਤੇ ਜਿਸ ਵਿੱਚ ਉਹ ਬਹੁਤ ਜ਼ਿਆਦਾ ਜ਼ਖਮੀ ਹੋ ਗਏ ਸੀ, ਪਰ ਮਹਾਰਾਜਾ ਰਣਜੀਤ ਸਿੰਘ ਜੀ ਨੂੰ ਪਤਾ ਲੱਗ ਗਿਆ ਸੀ ਤੇ ਜਿਸ ਤੋਂ ਬਾਅਦ ਉਹਨਾਂ ਨੇ ਮੁਲਤਾਨ ਨੂੰ ਫਤਿਹ ਕਰ ਦਿੱਤਾ ਸੀ ਤੇ ਉੱਥੇ ਵੀ ਫਿਰ ਸਿੱਖਾਂ ਦਾ ਰਾਜ ਹੋਇਆ। ਪਰ ਜਿਸ ਤੋਂ ਬਾਅਦ ਹਰੀ ਸਿੰਘ ਨਲੂਆ ਜੀ ਨੂੰ 6 ਮਹੀਨੇ ਲੱਗ ਗਏ ਸੀ ਠੀਕ ਹੋਣ ਲਈ ਤੇ ਜਦੋਂ ਉਹ ਕਈ ਮਹੀਨਿਆਂ ਬਾਅਦ ਠੀਕ ਹੋ ਕੇ ਦਰਬਾਰ ਵਿੱਚ ਆਏ ਤਾਂ ਸ਼ੇਰੇ ਪੰਜਾਬ ਨੇ ਜਗੀਰ ਬਖਸ਼ੀ ਤੇ ਅੰਤ ਸਮੇਂ ਸਰਦਾਰ ਹਰੀ ਸਿੰਘ ਨਲੂਆ ਜੀ ਦੀ ਜਗੀਰ ਸਿੱਖ ਰਾਜ ਵਿੱਚ ਸਭ ਤੋਂ ਜ਼ਿਆਦਾ ਸੀ। ਜਿਸ ਤੋਂ ਬਾਅਦ ਉਹਨਾਂ ਨੇ ਬਹੁਤ ਸਾਰੇ ਥਾਂ ਜਿੱਤੇ ਤੇ ਜਿੱਤਦੇ ਜਿੱਤਦੇ ਕਸ਼ਮੀਰ ਨੂੰ ਵੀ ਸਿੱਖ ਰਾਜ ਵਿੱਚ ਰਲਾ ਲਿਆ। ਸੋ ਬੀਬੀ ਹਰਸ਼ਰਨ ਕੌਰ ਜੀ ਬਾਰੇ ਵੀ ਤੁਸੀਂ ਸੁਣਿਆ ਹੋਵੇਗਾ। ਸੋ ਬੀਬੀ ਸ਼ਰਨ ਕੌਰ ਜੀ ਦੀ ਘਟਨਾ ਉਸ ਵਕਤ ਹੋਈ ਸੀ ਜਦੋਂ ਮਹਾਰਾਜਾ ਰਣਜੀਤ ਸਿੰਘ ਜੀ ਨੇ ਮਿਚਨੀ ਦਾ ਇਲਾਕਾ ਫਤਿਹ ਕੀਤਾ ਸੀ ਤੇ ਉੱਥੇ ਇੱਕ ਕਿਲ੍ਹਾ ਬਣਾਇਆ ਸੀ ਤੇ ਜਦੋਂ ਉਸ ਕਿਲ੍ਹੇ ਵਿੱਚ ਹਰੀ ਸਿੰਘ ਨਲੂਆ ਜੀ ਆਪਣਾ ਦਰਬਾਰ ਲਾ ਕੇ ਬੈਠੇ ਸੀ, ਉਸ ਵਕਤ ਉੱਥੇ ਇੱਕ ਪੰਡਿਤ ਆਇਆ ਤੇ ਉਸ ਨੇ ਆ ਕੇ ਬੇਨਤੀ ਕੀਤੀ ਕਿ ਅਸੀਂ ਆਪਣੇ ਬੇਟੇ ਨੂੰ ਵਿਆਹ ਕੇ ਲੈ ਕੇ ਆ ਰਹੇ ਸੀ ਤੇ ਰਾਸਤੇ ਵਿੱਚ ਪਠਾਣਾ ਨੇ ਸਾਡੀ ਡੋਲੀ ਲੁੱਟ ਲਈ ਹੈ ਤੇ ਉਹ ਸਾਡੀ ਬੱਚੀ ਨੂੰ ਚੁੱਕ ਕੇ ਲੈ ਗਏ ਨੇ ਤੇ ਪਠਾਣਾ ਨੇ ਉਸ ਨੂੰ ਮਿਚਨੀ ਦੇ ਖਾਂ ਦੇ ਹਵਾਲੇ ਕਰ ਦਿੱਤਾ ਤੇ ਸਾਨੂੰ ਇਹ ਵੀ ਪਤਾ ਹੈ ਕਿ ਜਦੋਂ ਉਹ ਫੌਜਦਾਰ ਕਿਸੇ ਬੱਚੀ ਨੂੰ ਚੁੱਕ ਲੈ ਜਾਂਦਾ ਹੈ ਤਾਂ ਉਹ ਉਸ ਦੀ ਇੱਜ਼ਤ ਵੀ ਲੁੱਟ ਲੈਂਦਾ ਤੇ ਉਸ ਦਾ ਕਤਲ ਵੀ ਕਰ ਦਿੰਦਾ ਤੇ ਉੱਥੋਂ ਕਦੇ ਵੀ ਬੱਚੇ ਵਾਪਸ ਨਹੀਂ ਆਉਂਦੇ। ਤੇ ਹਰੀ ਸਿੰਘ ਨਲੂਆ ਜੀ ਨੇ ਉਹਨਾਂ ਨੂੰ ਪੁੱਛਿਆ ਕਿ ਕਿੰਨੇ ਪਠਾਣ ਸੀ ਤਾਂ ਉਸ ਨੇ ਕਿਹਾ ਕਿ 5 ਪਠਾਣ ਸੀ, ਬਹੁਤ ਸ਼ਸਤਰ ਲੈ ਕੇ ਆਏ ਹੋਏ ਸੀ। ਤੇ ਉਹਨਾਂ ਨੇ ਕਿਹਾ ਕਿ ਤੁਹਾਡੀ ਬਰਾਤ ਵਿੱਚ ਕਿੰਨੇ ਬੰਦੇ ਸੀ ਤਾਂ ਉਸ ਨੇ ਕਿਹਾ ਕਿ 30-40 ਵਿਅਕਤੀ ਸੀ। ਤੇ ਹਰੀ ਸਿੰਘ ਜੀ ਨੇ ਫਿਰ ਮੁਸਕਰਾ ਕੇ ਕਿਹਾ ਕਿ ਫਿਰ ਤੁਹਾਡਾ ਇਹੀ ਹਾਲ ਹੋਣਾ, ਜੇਕਰ ਤੁਹਾਡੇ 30-40 ਵਿਅਕਤੀਆਂ ਦੇ ਹੁੰਦੇ ਹੋਏ ਵੀ ਤੁਹਾਡੇ ਕੋਲ 5 ਵਿਅਕਤੀ ਤੁਹਾਡੇ ਘਰ ਦੀ ਇੱਜ਼ਤ ਨੂੰ ਖੋ ਕੇ ਲੈ ਗਏ, ਫਿਰ ਤਾਂ ਤੁਹਾਡਾ ਇਹੀ ਹਾਲ ਹੋਣਾ। ਤੇ ਉਸੇ ਵਕਤ ਫਿਰ ਹਰੀ ਸਿੰਘ ਨਲੂਆ ਜੀ ਨੇ ਉਸ ਖਾਂ ਦੇ ਇਲਾਕੇ ਤੇ ਕਬਜ਼ਾ ਕੀਤਾ ਤੇ ਉਹ ਬੱਚੀ ਨੂੰ ਛਡਾਇਆ ਤੇ ਜਦੋਂ ਉੱਥੋਂ ਉਹਨਾਂ ਨੂੰ ਛਡਾ ਕੇ ਹਰੀ ਸਿੰਘ ਨਲੂਆ ਜੀ ਦੇ ਦਰਬਾਰ ਵਿੱਚ ਲਿਆਂਦਾ ਗਿਆ। ਹਰੀ ਸਿੰਘ ਨਲੂਆ ਜੀ ਨੇ ਉਹਨਾਂ ਦੇ ਪਰਿਵਾਰ ਨੂੰ ਕਿਹਾ ਕਿ ਤੁਹਾਡੀ ਬੱਚੀ ਨੂੰ ਸਹੀ ਸਲਾਮਤ ਲੈ ਆਂਦਾ ਤੇ ਹੁਣ ਤੁਸੀਂ ਆਪਣੇ ਘਰ ਲਿਜਾ ਸਕਦੇ ਹੋ। ਉਹ ਇੱਕ ਦੂਜੇ ਦੇ ਮੂੰਹ ਵੱਲ ਦੇਖਣ ਲੱਗ ਗਏ ਸੀ। ਅਸਲ ਵਿੱਚ ਦੀ ਗੱਲ ਇਹ ਸੀ ਕਿ ਇੱਕ ਦਿਨ ਪਠਾਣ ਦੇ ਘਰ ਵਿੱਚ ਰਹਿ ਆਈ ਹੈ, ਇਹ ਉਸ ਵਕਤ ਹੁੰਦਾ ਸੀ। ਤੇ ਉਸ ਵਕਤ ਹੀ ਬੀਬੀ ਸ਼ਰਨ ਕੌਰ ਜੀ ਨੇ ਕਿਹਾ ਕਿ ਸਿੱਖਾਂ ਦਾ ਜਰਨੈਲਾ, ਮੈਂ ਤੈਨੂੰ ਆਪਦਾ ਫੈਸਲਾ ਸੁਣਾਉਂਦੀ ਹਾਂ, ਇਹਨਾਂ ਨੂੰ ਬੋਲਣ ਦੀ ਲੋੜ ਹੀ ਨਹੀਂ, ਮੈਂ ਇਹਨਾਂ ਦੇ ਨਾਲ ਜਾਣਾ ਹੀ ਨਹੀਂ ਚਾਹੁੰਦੀ, ਜਿਹੜੇ ਮੇਰੀ ਇੱਜ਼ਤ ਦੀ ਰੱਖਿਆ ਹੀ ਨਹੀਂ ਕਰ ਸਕਦੇ, ਤੁਸੀਂ ਮੈਨੂੰ ਭੈਣ ਕਹਿ ਕੇ ਲੈ ਕੇ ਆਇਓ। ਤੇ ਜਦੋਂ ਮੈਨੂੰ ਉਹ ਚੁੱਕ ਕੇ ਲੈ ਗਏ ਸੀ ਤਾਂ ਮੈਂ ਕਿਸੇ ਦੀ ਪਤਨੀ ਸੀ ਤਾਂ ਮੇਰੀ ਕੋਈ ਬਦਨਾਮੀ ਨਹੀਂ ਹੋਈ, ਪਰ ਅੱਜ ਤੂੰ ਮੈਨੂੰ ਵੀਰਿਆ ਭੈਣ ਕਹਿ ਕੇ ਲੈ ਕੇ ਆਇਆ, ਪਰ ਜੇਕਰ ਕਿਸੇ ਨੇ ਦੁਬਾਰਾ ਡੋਲਾ ਲੁੱਟ ਲਿਆ ਤਾਂ ਲੋਕੀ ਇਹ ਕਹਿਣਗੇ ਕਿ ਹਰੀ ਸਿੰਘ ਨਲੂਏ ਦੀ ਭੈਣ ਨੂੰ ਕੋਈ ਚੁੱਕ ਕੇ ਲੈ ਗਿਆ, ਮੈਂ ਨਹੀਂ ਇਹਨਾਂ ਦੇ ਨਾਲ ਜਾਣਾ ਚਾਹੁੰਦੀ, ਜਿਹੜੇ ਲੋਕਾਂ ਨੇ ਮੈਨੂੰ ਕੱਲ੍ਹ ਨਹੀਂ ਬਚਾਇਆ ਉਹਨਾਂ ਤੋਂ ਅੱਜ ਵੀ ਨਹੀਂ ਬਚਾਇਆ ਜਾਣਾ। ਤੇ ਹਰੀ ਸਿੰਘ ਨਲੂਆ ਜੀ ਨੇ ਅੱਗੇ ਵੱਧ ਕੇ ਉਹਦੇ ਸਿਰ ਤੇ ਹੱਥ ਰੱਖਿਆ ਤੇ ਕਿਹਾ, ਭੈਣੇ ਕੋਈ ਨਹੀਂ, ਜਿੰਨਾ ਚਿਰ ਤੇਰਾ ਡੋਲਾ ਘਰ ਨਹੀਂ ਪਹੁੰਚਦਾ ਉਨਾ ਚਿਰ ਮੈਂ ਹਿਫਾਜ਼ਤ ਕਰਾਂਗਾ, ਤੂੰ ਇਹਨਾਂ ਨਾਲ ਘਰ ਜਾ। ਤੇ ਬੀਬੀ ਦੇ ਨਾ ਮੰਨਣ ਤੇ ਫਿਰ ਹਰੀ ਸਿੰਘ ਜੀ ਨੇ ਕਿਹਾ ਕਿ ਤੁਹਾਨੂੰ ਖੰਡੇ ਵਾਟੇ ਦਾ ਅੰਮ੍ਰਿਤ ਛਕਣਾ ਪੈਣਾ। ਤੇ ਫਿਰ ਉਹਨਾਂ ਨੂੰ ਖੰਡੇ ਵਾਟੇ ਦਾ ਅੰਮ੍ਰਿਤ ਛਕਾਇਆ ਤੇ ਉਹਨਾਂ ਦਾ ਨਾਮ ਬੀਬੀ ਸ਼ਰਨੀ ਤੋਂ ਬੀਬੀ ਹਰਸ਼ਰਨ ਕੌਰ ਜੀ ਪਿਆ ਤੇ ਇਹ ਉਸ ਵਕਤ ਜਮਰੌਦ ਦੇ ਕਿਲ੍ਹੇ ਦੇ ਵਿੱਚ ਸੀ। ਤੇ ਜੇਕਰ ਅਸੀਂ ਇਤਿਹਾਸ ਵਿੱਚ ਥੋੜ੍ਹਾ ਪਿੱਛੇ ਦੇਖੀਏ ਤਾਂ ਅਕਸਰ ਇਹ ਘਟਨਾਵਾਂ ਵਾਪਰਦੀਆਂ ਹੀ ਰਹੀਆਂ ਨੇ ਕਿ ਵਿਆਹ ਤੋਂ ਆਉਂਦੇ ਹੋਏ ਬਰਾਤ ਨੂੰ ਲੁੱਟਿਆ ਜਾਂਦਾ ਸੀ ਤੇ ਉਸ ਵਕਤ ਬਰਾਤੀ ਇਸ ਕਰਕੇ ਹੀ ਜੇਕਰ ਹਮਲਾ ਹੋਵੇ ਤਾਂ ਉਹ ਰਕਸ਼ਾ ਕਰ ਸਕਣ। ਪਰ ਅੱਜ ਦੇ ਸਮੇਂ ਅਸੀਂ ਵੱਧ ਤੋਂ ਵੱਧ ਵਿਰਾਤ ਲਿਜਾਣਾ ਆਪਣੀ ਸ਼ਾਨ ਸਮਝਦੇ ਹਾਂ ਤੇ ਜਿਨ੍ਹਾਂ ਵਿੱਚੋਂ ਜ਼ਿਆਦਾਤਰ ਨੂੰ ਵਾਪਸ ਆਉਂਦੇ ਹੋਏ ਆਪਣੇ ਆਪ ਦਾ ਹੀ ਨਹੀਂ ਪਤਾ ਰਹਿੰਦਾ ਤੇ ਰਕਸ਼ਾ ਕਰਨਾ ਤਾਂ ਬਹੁਤ ਦੂਰ ਦੀ ਗੱਲ ਆ। ਤੇ ਅੱਜ ਵੀ ਵਿਆਹ ਸ਼ਾਦੀਆਂ ਹੁੰਦੀਆਂ ਨੇ ਤੇ ਇੱਕ ਸਰਵਾਲਾ ਬਣਾਇਆ ਜਾਂਦਾ ਹੈ ਤੇ ਉਹਨੂੰ ਵੀ ਲਾੜੇ ਵਰਗੇ ਹੀ ਕੱਪੜੇ ਪਵਾਏ ਜਾਂਦੇ ਨੇ, ਪਰ ਕਦੇ ਇਹ ਸੋਚਿਆ ਕਿ ਇਹ ਕਿਉਂ ਤਿਆਰ ਕੀਤਾ ਜਾਂਦਾ ਹੈ? ਪਾਸਟ ਵਿੱਚ ਇਸ ਦਾ ਕੋਈ ਮਤਲਬ ਤਾਂ ਹੋਵੇਗਾ ਤਾਂ ਹੀ ਇਸ ਨੂੰ ਤਿਆਰ ਕੀਤਾ ਜਾਂਦਾ ਹੈ, ਪਰ ਅੱਜ ਅਸੀਂ ਸਿਰਫ ਦਿਖਾਵੇ ਲਈ ਹੀ ਤਿਆਰ ਕਰਦੇ ਹਾਂ। ਅਸਲ ਵਿੱਚ ਵਿਆਹ ਵਾਲੇ ਲੜਕੇ ਨੂੰ ਕਿਹਾ ਜਾਂਦਾ ਹੈ ਵਰ ਤੇ ਲੜਕੀ ਨੂੰ ਕਿਹਾ ਜਾਂਦਾ ਹੈ ਵਾਲਾ ਤੇ ਇਸ ਤੋਂ ਸ਼ਬਦ ਬਣਦਾ ਹੈ ਵਰ ਵਾਲਾ। ਤੇ ਹਿੰਦੂ ਵਿਦਵਾਨਾਂ ਨੇ ਇੱਕ ਤਰੀਕਾ ਲੱਭਿਆ ਸੀ ਜਦੋਂ ਇਸ ਤਰ੍ਹਾਂ ਵਰਾਤਾਂ ਲੁੱਟ ਲਈਆਂ ਜਾਂਦੀਆਂ ਸੀ ਤੇ ਉਸ ਵਕਤ ਲੜਕੀ ਨੂੰ ਦਿਖਾਇਆ ਤਾਂ ਜਾਂਦਾ ਨਹੀਂ ਸੀ, ਸਿੱਧਾ ਵਿਆਹ ਹੀ ਹੁੰਦਾ ਸੀ। ਤੇ ਜਦੋਂ ਵਰਾਤਾਂ ਜਾਂਦੀਆਂ ਸੀ ਤਾਂ ਉਹਨਾਂ ਦੇ ਗਹਿਣਾ ਗੱਟਾ ਲੁੱਟਣ ਲਈ ਉਹਨਾਂ ਤੇ ਹਮਲਾ ਹੁੰਦਾ ਸੀ ਤੇ ਜੇਕਰ ਵਰ ਮਾਰਿਆ ਜਾਂਦਾ ਸੀ ਤਾਂ ਇਸ ਲਈ ਉਹਨਾਂ ਨੇ ਇਹ ਤਰੀਕਾ ਲੱਭਿਆ ਸੀ ਕਿ ਇਸ ਤਰ੍ਹਾਂ ਦੇ ਹੀ ਕੱਪੜੇ ਪਵਾ ਕੇ ਉਸ ਦੇ ਰਿਸ਼ਤੇਦਾਰਾਂ ਵਿੱਚੋਂ ਹੀ ਉਹਦੀ ਹਮ ਉਮਰ ਦਾ ਹੀ ਇੱਕ ਲੜਕਾ ਹੋਰ ਤਿਆਰ ਕੀਤਾ ਜਾਵੇ ਜਿਸ ਨੂੰ ਬਰਾਤ ਦੇ ਪਿੱਛੇ ਰੱਖਿਆ ਜਾਂਦਾ ਸੀ ਤੇ ਜੇਕਰ ਕੋਈ ਘਟਨਾ ਵਾਪਰਦੀ ਸੀ ਤਾਂ ਉਸ ਦਾ ਵਿਆਹ ਉਸ ਲੜਕੀ ਨਾਲ ਕਰ ਦਿੱਤਾ ਜਾਂਦਾ ਸੀ ਤੇ ਉਹ ਦੂਜੇ ਲੜਕੇ ਨੂੰ ਨਾਮ ਦਿੱਤਾ ਗਿਆ ਸੀ ਸਰਵਾਲਾ। ਪਰ ਇਹ ਪਰੰਪਰਾ ਅੱਜ ਸਿੱਖਾਂ ਵਿੱਚ ਵੀ ਬਹੁਤ ਪ੍ਰਚਲਿਤ ਹੋ ਚੁੱਕੀ ਹੈ, ਪਰ ਇਹ ਆਈ ਕਿੱਥੋਂ ਸੀ ਇਹ ਤੁਸੀਂ ਸਮਝ ਹੀ ਗਏ ਹੋਣੇ ਆ। ਸੋ ਆਪਾਂ ਆਪਣੀ ਕਹਾਣੀ ਵਿੱਚ ਅੱਗੇ ਵਧਦੇ ਹਾਂ ਤੇ ਗੱਲ ਕਰਦੇ ਹਾਂ ਉਸ ਕਿੱਸੇ ਦੀ ਜਦੋਂ ਇੱਕ ਔਰਤ ਨੇ ਹਰੀ ਸਿੰਘ ਨਲੂਆ ਜੀ ਨੂੰ ਕਿਹਾ ਸੀ ਕਿ ਮੈਂ ਚਾਹੁੰਦੀ ਹਾਂ ਕਿ ਮੇਰੀ ਕੁੱਖ ਤੋਂ ਤੁਹਾਡੇ ਵਰਗਾ ਪੁੱਤਰ ਜਨਮ ਲਵੇ। ਸੋ ਕੀ ਹੋਇਆ ਸੀ ਉਸ ਵਕਤ, ਉਸ ਬਾਰੇ ਗੱਲ ਕਰਦੇ ਹਾਂ।
ਪਿਸ਼ਾਵਰ ਦਾ ਗਵਰਨਰ ਬਣ ਕੇ ਹਰੀ ਸਿੰਘ ਨਲੂਆ ਜੀ ਨੇ ਬਹੁਤ ਸਾਰੇ ਕਿਲ੍ਹਿਆਂ ਦਾ ਜਾਲ ਬਣਾ ਦਿੱਤਾ ਸੀ ਅਤੇ ਕਈ ਕਿਲ੍ਹੇ ਨਵੇਂ ਬਣਾਏ ਗਏ ਸੀ ਅਤੇ ਕਈ ਪੁਰਾਣਿਆਂ ਦੀ ਮੁਰੰਮਤ ਕੀਤੀ। ਅਤੇ ਜਦੋਂ ਨਾਸਰ ਖਾਨ ਨੂੰ ਪਤਾ ਲੱਗਿਆ ਕਿ ਹਰੀ ਸਿੰਘ ਨਲੂਆ ਜੀ ਨੇ ਦਰਿਆਏ ਖੈਬਰ 'ਤੇ ਕਬਜ਼ਾ ਕਰ ਲਿਆ ਤਾਂ ਉਹਨਾਂ ਨੇ ਆਪਣੇ ਪੁੱਤਰ ਨੂੰ ਕਿਹਾ ਕਿ ਤੂੰ ਆਪਣਾ ਸਮਾਨ ਬੰਨ ਲੈ, ਆਪਾਂ ਇੱਥੋਂ ਚੱਲਦੇ ਹਾਂ, ਕਿਤੇ ਹਰੀ ਸਿੰਘ ਨਲੂਆ ਆਪਣਾ ਨੁਕਸਾਨ ਨਾ ਕਰ ਦੇਵੇ। ਅਤੇ ਫਿਰ ਉਹਨਾਂ ਦਾ ਪੁੱਤਰ ਆਪਣੀ ਮੰਗੇਤਰ ਬਾਨੋ ਦੇ ਘਰੇ ਗਿਆ ਜਿਸ ਨਾਲ ਉਸਦਾ ਨਿਕਾਹ ਹੋਣਾ ਸੀ ਅਤੇ ਉਸਨੇ ਜਾ ਕੇ ਬਾਨੋ ਨੂੰ ਕਿਹਾ ਕਿ ਚੱਲ ਆਪਾਂ ਇਹ ਇਲਾਕਾ ਛੱਡ ਕੇ ਚੱਲੀਏ ਕਿਉਂਕਿ ਹਰੀ ਸਿੰਘ ਨਲੂਆ ਇੱਥੇ ਪਹੁੰਚ ਚੁੱਕਿਆ ਹੈ ਅਤੇ ਅਸੀਂ ਉਹਦੇ ਸਾਹਮਣੇ ਮੈਦਾਨ ਵਿੱਚ ਨਹੀਂ ਖੜ ਸਕਦੇ। ਅਤੇ ਫਿਰ ਬਾਨੋ ਕਹਿੰਦੀ ਹੈ ਕਿ ਤੂੰ ਤਾਂ ਕਹਿੰਦਾ ਸੀ ਕਿ ਮੇਰੇ ਅੱਗੇ ਤਾਂ ਪਹਾੜ ਵੀ ਡਿੱਗ ਪੈਂਦੇ ਨੇ, ਤੂੰ ਤਾਂ ਕਹਿੰਦਾ ਸੀ ਜਦੋਂ ਮੈਂ ਤੀਰ ਚੱਕਦਾ ਤਾਂ ਮੇਰੇ ਸਾਹਮਣੇ ਕੋਈ ਦੁਸ਼ਮਣ ਨਹੀਂ ਖੜਦਾ ਅਤੇ ਹਾਲੇ ਤਾਂ ਹਰੀ ਸਿੰਘ ਇੱਥੇ ਆਇਆ ਵੀ ਨਹੀਂ, ਤੂੰ ਤਾਂ ਪਹਿਲਾਂ ਹੀ ਡਰ ਗਿਆ ਅਤੇ ਹੁਣ ਕਿੱਥੇ ਗਈ ਤੇਰੀ ਦਲੇਰੀ, ਕਿੱਥੇ ਗਈ ਤੇਰੀ ਬਹਾਦਰੀ, ਮੈਂ ਤਾਂ ਤੇਰੇ ਨਾਲ ਵਿਆਹ ਕਰਾਉਣ ਲਈ ਹਾਂ ਹੀ ਇਸ ਕਾਰਨ ਕੀਤੀ ਸੀ ਕਿ ਤੂੰ ਦਰਿਆਏ ਖੈਬਰ ਦੇ ਸਾਰੇ ਪਠਾਣਾ ਵਿੱਚੋਂ ਬਹਾਦਰ ਜਰਨੈਲ ਹੈ, ਤੂੰ ਤੇ ਡਰਪੋਕ ਹੀ ਬਹੁਤ ਵੱਡਾ ਨਿਕਲਿਆ। ਤੇ ਉਹ ਕਹਿੰਦਾ ਮੇਰੇ ਕੋਲ ਤੇਰੇ ਜਵਾਬ ਦੇਣ ਦਾ ਸਮਾਂ ਨਹੀਂ ਹੈ, ਤੂੰ ਚੱਲ ਛੇਤੀ ਇੱਥੋਂ ਚੱਲੀਏ। ਤੇ ਫਿਰ ਬਾਨੋ ਕਹਿੰਦੀ ਇਹ ਕਿਹੜਾ ਜਰਨੈਲ ਹੈ ਜਿਸ ਤੋਂ ਤੁਸੀਂ ਇੰਨਾ ਡਰਦੇ ਹੋ? ਤੇ ਉਹ ਕਹਿੰਦਾ ਇਹ ਸਿੱਖਾਂ ਦਾ ਜਰਨੈਲ ਹਰੀ ਸਿੰਘ ਨਲੂਆ ਹੈ। ਤੇ ਫਿਰ ਉਹ ਇਹ ਜਿੱਦ ਤੇ ਅੜ ਗਈ ਕਿ ਮੈਂ ਇਹ ਜਰਨੈਲ ਨੂੰ ਦੇਖਣਾ ਚਾਹੁੰਦੀ ਹਾਂ। ਤੇ ਉਹਨੇ ਬਹੁਤ ਸਮਝਾਇਆ ਕਿ ਤੇਰਾ ਉੱਥੇ ਜਾਣਾ ਖਤਰਨਾਕ ਸਾਬਤ ਹੋ ਸਕਦਾ ਹੈ ਕਿਉਂਕਿ ਉਹ ਆਪਣਾ ਦੁਸ਼ਮਣ ਹੈ, ਤੇਰੀ ਜਾਨ ਵੀ ਜਾ ਸਕਦੀ ਹੈ ਤੇ ਇੱਜ਼ਤ ਵੀ। ਤੇ ਉਹ ਕਹਿੰਦੀ ਚਾਹੇ ਜਾਨ ਜਾਵੇ ਚਾਹੇ ਜਾਵੇ ਇੱਜ਼ਤ, ਮੈਂ ਉਹ ਜਰਨੈਲ ਜ਼ਰੂਰ ਦੇਖਣਾ ਜਿਸ ਤੋਂ ਤੁਸੀਂ ਡਰਦੇ ਹੋ। ਤੇ ਆਖਿਰਕਾਰ ਬਾਨੋ ਉੱਥੇ ਪਹੁੰਚ ਗਈ ਤੇ ਉਸ ਵਕਤ ਹਰੀ ਸਿੰਘ ਨਲੂਆ ਜੀ ਉੱਥੇ ਕਿਲ੍ਹਾ ਤਿਆਰ ਕਰਵਾ ਰਹੇ ਸੀ ਤੇ ਉਹ ਉਹਨਾਂ ਦੇ ਇੱਕ ਛੋਟੇ ਜਿਹੇ ਟੈਂਟ ਦੇ ਤੰਬੂ ਵਿੱਚ ਪਹੁੰਚ ਗਈ। ਤੇ ਹਰੀ ਸਿੰਘ ਨਲੂਆ ਜੀ ਨੇ ਜਦੋਂ ਰਹਿਰਾਜ ਸਾਹਿਬ ਦੇ ਪਾਠ ਤੋਂ ਬਾਅਦ ਆਪਣੀਆਂ ਅੱਖਾਂ ਖੋਲੀਆਂ ਤਾਂ ਉਹ ਉਹਨਾਂ ਦੇ ਸਾਹਮਣੇ ਖੜੀ ਸੀ ਤੇ ਉਹਨੇ ਪਹਿਲਾ ਸਵਾਲ ਪੁੱਛਿਆ ਕਿ ਤੁਸੀਂ ਕੌਣ ਹੋ? ਤੇ ਹਰੀ ਸਿੰਘ ਨਲੂਆ ਜੀ ਨੇ ਕਿਹਾ ਕਿ ਅਸੀਂ ਗੁਰੂ ਨਾਨਕ ਦੇਵ ਜੀ ਦੇ। ਤੇ ਉਹਨੇ ਦੂਜਾ ਸਵਾਲ ਕੀਤਾ ਕਿ ਤੁਸੀਂ ਸਾਡੇ ਇਲਾਕੇ ਤੇ ਕਬਜ਼ਾ ਕਿਉਂ ਕੀਤਾ? ਤੇ ਹਰੀ ਸਿੰਘ ਨਲੂਆ ਜੀ ਨੇ ਕਿਹਾ ਕਿ ਅਸੀਂ ਕਿਸੇ ਦੇ ਇਲਾਕੇ ਤੇ ਕਬਜ਼ਾ ਨਹੀਂ ਕੀਤਾ, ਅਸੀਂ ਤਾਂ ਆਪਣੇ ਘਰ ਦੀ ਰੱਖਿਆ ਕੀਤੀ ਹੈ। ਤੇ ਉਹ ਉਹਨਾਂ ਦੇ ਜਵਾਬ ਤੋਂ ਬਹੁਤ ਪ੍ਰਭਾਵਿਤ ਹੋਈ ਤੇ ਇਸ ਤੋਂ ਬਾਅਦ ਉਹਨੇ ਕਿਹਾ ਕਿ ਮੈਂ ਇਹ ਪ੍ਰਣ ਕੀਤਾ ਸੀ ਕਿ ਮੈਂ ਕਿਸੇ ਬਹਾਦਰ ਦੇ ਘਰ ਨਿਕਾਹ ਕਰਨਾ ਹੈ। ਤੇ ਉਹਨੇ ਕਿਹਾ ਉਹ ਸਿੱਖਾਂ ਦੇ ਜਰਨੈਲਾ, ਮੈਂ ਚਾਹੁੰਦੀ ਹਾਂ ਕਿ ਮੇਰੀ ਕੁੱਖ ਦੇ ਵਿੱਚੋਂ ਤੇਰੇ ਵਰਗਾ ਪੁੱਤਰ ਜਨਮ ਲਵੇ। ਤੇ ਹਰੀ ਸਿੰਘ ਨਲੂਆ ਜੀ ਨੇ ਆਪਣਾ ਜਵਾਬ ਦਿੱਤਾ, ਉਹਨਾਂ ਨੇ ਕਿਹਾ ਕਿ ਬੇਟਾ ਪੁੱਤਰ ਜਿਵੇਂ ਮਰਜ਼ੀ ਦਾ ਹੋਵੇ, ਆਪਣੇ ਖੁਦਾ ਅੱਗੇ ਇਹ ਫਰਿਆਦ ਕਰਿਆ ਕਰ ਕਿ ਉਹ ਚੰਗੇ ਅਸੂਲਾਂ ਦਾ ਮਾਲਕ ਹੋਣਾ ਚਾਹੀਦਾ। ਉਹਨਾਂ ਦਾ ਕਹਿਣਾ ਸੀ ਕਿ ਸ਼ਕਲ ਦੀ ਕੋਈ ਅਹਿਮੀਅਤ ਨਹੀਂ ਹੁੰਦੀ, ਬੰਦੇ ਦੇ ਅਸੂਲਾਂ ਦੀ ਅਹਿਮੀਅਤ ਹੁੰਦੀ ਹੈ। ਤੇ ਉਹ ਫੇਰ ਦੁਆਰਾ ਕਹਿੰਦੀ ਕਿ ਤੂੰ ਜਰਨੈਲਾ ਸਮਝਿਆ ਨਹੀਂ, ਮੈਂ ਚਾਹੁੰਦੀ ਹਾਂ ਕਿ ਤੂੰ ਮੇਰੇ ਨਾਲ ਨਿਕਾਹ ਕਰ ਲਵੇਂ ਤੇ ਫੇਰ ਮੇਰੀ ਕੁੱਖ ਵਿੱਚੋਂ ਤੇਰਾ ਪੁੱਤਰ ਪੈਦਾ ਹੋਵੇ। ਤੇ ਉਸ ਵਕਤ ਹਰੀ ਸਿੰਘ ਨਲੂਆ ਜੀ ਦਾ ਵਿਆਹ ਵੀ ਹੋ ਚੁੱਕਿਆ ਸੀ ਤੇ ਉਹਨਾਂ ਦੇ ਦੋ ਪੁੱਤਰ ਵੀ ਸੀ ਤੇ ਇੱਕ ਧੀ ਵੀ ਸੀ। ਤੇ ਹਰੀ ਸਿੰਘ ਨਲੂਆ ਜੀ ਨੇ ਕਿਹਾ ਕਿ ਮੈਂ ਵਿਆਹਿਆ ਹੋਇਆ ਤੇ ਮੈਂ ਤਾਂ ਇੰਜ ਸੋਚ ਵੀ ਨਹੀਂ ਸਕਦਾ ਤੇ ਤੂੰ ਇਹ ਕੀ ਸੋਚ ਕੇ ਇੱਥੇ ਆ ਗਈ? ਤੇ ਉਹ ਕਹਿੰਦੀ ਬੇਸ਼ੱਕ ਤੁਹਾਡਾ ਪਹਿਲਾਂ ਵਿਆਹ ਹੋਇਆ ਹੈ ਪਰ ਮੈਨੂੰ ਤੁਹਾਡੇ ਤੋਂ ਪੁੱਤਰ ਚਾਹੀਦਾ, ਤੁਸੀਂ ਮੇਰੇ ਨਾਲ ਨਿਕਾਹ ਕਰ ਲਓ। ਤੇ ਹਰੀ ਸਿੰਘ ਨਲੂਆ ਜੀ ਫਿਰ ਜੋਸ਼ ਵਿੱਚ ਆਏ ਤੇ ਆਪਣੇ ਕੋਲ ਪਈ ਤਲਵਾਰ ਨੂੰ ਚੱਕਿਆ ਤੇ ਉਹਨਾਂ ਨੂੰ ਕਿਹਾ ਕਿ ਇੱਥੋਂ ਜਲਦੀ ਤੋਂ ਜਲਦੀ ਬਾਹਰ ਹੋ ਜਾ, ਤੂੰ ਇੱਕ ਸਿੱਖ ਨੂੰ ਪਰਖਣ ਲਈ ਆਈ ਹੈ। ਤੇ ਵਾਪਸ ਜਾਣ ਲੱਗੀ ਬਾਨੋ ਦੀਆਂ ਅੱਖਾਂ ਵਿੱਚ ਹੰਝੂ ਸੀ ਤੇ ਉਹ ਦਰਵਾਜ਼ੇ ਤੇ ਜਾ ਕੇ ਰੁਕੀ ਤੇ ਝੋਲੀ ਅੱਡ ਕੇ ਬੋਲੀ, ਉਹ ਸਿੱਖਾਂ ਦੇ ਜਰਨੈਲਾ, ਮੈਂ ਤੇ ਸੁਣਿਆ ਸੀ ਕਿ ਗੁਰੂ ਨਾਨਕ ਦੇ ਦਰ ਤੋਂ ਕੋਈ ਖਾਲੀ ਨਹੀਂ ਗਿਆ ਤੇ ਅੱਜ ਪਠਾਣਾ ਦੀ ਬੱਚੀ ਇੱਥੋਂ ਖਾਲੀ ਜਾ ਰਹੀ ਹੈ। ਤੇ ਹਰੀ ਸਿੰਘ ਨਲੂਆ ਜੀ ਨੇ ਕਿਹਾ ਕਿ ਰੁਕ ਜਾ, ਤੂੰ ਇਹ ਦੱਸ ਤੇਰਾ ਨਾਮ ਕੀ ਹੈ? ਤੇ ਉਹਨੇ ਕਿਹਾ ਕਿ ਮੇਰਾ ਨਾਮ ਹੈ ਬਾਨੋ। ਤੇ ਫਿਰ ਉਹਨਾਂ ਨੇ ਆਪਣੇ ਕੋਲੇ ਪਈ ਇੱਕ ਚਾਦਰ ਨੂੰ ਚੱਕ ਕੇ ਉਹਨਾਂ ਦੇ ਸਿਰ ਤੇ ਰੱਖਿਆ ਤੇ ਹੱਥ ਜੋੜ ਕੇ ਉਹਦੇ ਸਾਹਮਣੇ ਖੜਾ ਹੋ ਗਿਆ ਤੇ ਉਹਨਾਂ ਕਿਹਾ ਕਿ ਬਾਨੋ ਤੂੰ ਚਾਹੁੰਦੀ ਸੀ ਨਾ ਕਿ ਤੇਰੇ ਘਰ ਵਿੱਚ ਹਰੀ ਸਿੰਘ ਨਲੂਏ ਵਰਗਾ ਪੁੱਤਰ ਜਨਮ ਲਵੇ ਤੇ ਅੱਜ ਤੋਂ ਤੂੰ ਮੇਰੀ ਮਾਤਾ ਤੇ ਹਰੀ ਸਿੰਘ ਨਲੂਆ ਹੀ ਤੇਰਾ ਪੁੱਤਰ। ਤੇ ਉਸ ਸਮੇਂ ਹਰੀ ਸਿੰਘ ਨਲੂਆ ਜੀ ਦੀ ਉਮਰ 42 ਸਾਲ ਤੋਂ ਉੱਪਰ ਸੀ ਤੇ ਜਿਸ ਨੂੰ ਉਹਨਾਂ ਨੇ ਆਪਣੀ ਮਾਤਾ ਬਣਾਇਆ ਸੀ ਉਸ ਬਾਨੋ ਦੀ ਉਮਰ 19-20 ਸਾਲ ਦੀ ਸੀ। ਸੋ ਇਦਾਂ ਦੇ ਸੀ ਸਾਡੇ ਸਿੱਖ ਕੌਮ ਦੇ ਜਰਨੈਲ ਹਰੀ ਸਿੰਘ ਨਲੂਆ ਜੀ। ਇਹ ਵੀਡੀਓ ਦਾ ਅਗਲਾ ਪਾਰਟ ਤੁਹਾਨੂੰ ਆਉਣ ਵਾਲੇ 2-3 ਦਿਨ ਦੇ ਵਿੱਚ ਮਿਲ ਜਾਵੇਗਾ। ਸੋ ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਲਾਈਕ ਤੇ ਕਮੈਂਟ ਕਰਕੇ ਜਰੂਰ ਚਲੇ ਪਾਰਟ 2 ਵੀ ਦੇਖੇਂਗੇ। ਬਹੁਤ ਖੂਬਸੂਰਤ, ਬਹੁਤ ਹੀ ਅੱਛਾ, ਔਰ ਜਿਸਨੇ ਇਹ ਬਣਾਈ ਹੈ, ਪੇਸ਼ ਕੀ ਹੈ, ਬਹੁਤ ਹੀ ਅੱਛਾ ਅੰਦਾਜ਼ ਹੈ ਉਨਕਾ, ਇਨੀ ਬੜੀ ਅੱਛੇ ਤਰੀਕੇ ਸੇ ਵੋ ਸਾਰਾ ਸਮਝਾ ਰਹੇ ਹੈ, ਸਾਰੀ ਬਾਤ ਬਤਾ ਰਹੇ ਹੈ, ਉਨਕੀ ਪੂਰੀ ਹਿਸਟਰੀ ਜੋ ਹੈ। ਅਬ ਉਨਕੀ ਫਤੂਹਾਤ ਮੈਂ ਕੱਲ੍ਹ ਮੈਂ ਵੋ ਅਗਲੇ ਪਾਰਟ ਮੈਂ ਹੋਊਂਗੀ। ਮੈਂ ਵਹੀ ਕਹਿ ਰਿਹਾ, ਮੈਂ ਵੀ ਇਹੀ ਕਹਿ ਰਿਹਾ ਸੀ, ਕਾਫੀ ਥੋੜ੍ਹਾ ਸਾ ਬਾਕੀ ਚੀਜ਼ਾਂ ਪੇ ਜ਼ਿਆਦਾ ਡਿਟੇਲ ਮੈਂ ਚਲੇ ਗਈ ਹੈ, ਲੇਕਿਨ ਜੋ ਵਾਕਿਆਤ ਹੈ ਔਰ ਉਸ ਪੇ ਜੋ ਉਨਕੀ ਫਤੂਹਾਤ ਹੈ, ਹਾਂ ਖਾਸ ਤੌਰ ਪਰ ਸ਼ੇਰ ਵਾਲਾ ਵਾਕਿਆ ਤਾਂ ਬਤਾ ਦੀਏ ਨਾ, ਲੇਕਿਨ ਕੌਣ ਕੌਣ ਸੇ ਇਲਾਕੇ ਉਹਨਾਂ ਨੇ ਪਤਾ ਕੀ ਔਰ ਕਿਸ ਤਰ੍ਹਾਂ ਕੀ, ਉਹ ਵੀ ਨਹੀਂ ਹੈ ਅਭੀ ਤੱਕ। ਤਾਂ ਇਹੀ ਹੈ ਕਿ ਵੋ ਜੋ ਨਾਦਰ ਸ਼ਾਹ ਦੁਰਾਨੀ ਕੇ ਬੇਟੇ ਕੀ ਜੋ ਬਹੂ ਥੀ ਵੋ ਆਈ ਹੈ ਸ਼ਾਦੀ ਕਰਨੇ ਕੇ ਲੀਏ, ਜਿਸ ਕੋ ਉਹਨਾਂ ਨੇ ਮਾਂ ਬਣਾ ਲਈ ਹੈ, ਉਹੀ ਆਈ ਥੀ ਨਾ ਕਿ ਮੈਂ ਚਾਹਤੀ ਹੂੰ ਤੁਹਾਡੇ ਸਾਥ ਸ਼ਾਦੀ ਕਰ ਲੂੰ, ਤੋ ਯਹਾਂ ਤੱਕ ਆਇਆ। ਤਾਂ ਵੋ ਫਤਵਾਤ ਬਾਅਦ ਮੈਂ ਡਿਟੇਲ ਜੋ ਹੋਗੀ ਵੋ ਆਗੇ ਫਿਰ ਪਤਾ ਚਲੇਗੀ, ਬਾਅਦ ਮੈਂ ਹੋਊਂਗੀ ਵਾਲੀ। ਬਹਰਹਾਲ ਯਹਾਂ ਤੱਕ
नहीं बहुत ही अच्छा, बहुत ज़बरदस्त फिल्म बनाई भी अच्छी हुई है, बाकी उनकी लाइफ भी बड़ी ज़बरदस्त शानदार, जो 15 साल की उम्र में उन्होंने इतना मतलब जंग में भी हिस्सा लिया और शेर को भी चीर दिया, बड़ी बात है, बड़ी बात है। इस तरह बस के लोग जो होते हैं ना, कभी कभार ही वो पैदा होते मैं वही बात करने लगा था कि हैं। ये एक्स्ट्रा ऑर्डिनरी लोग ही हाँ ऐसा कर सकते हैं हाँ जो हाँ हिस्ट्री में इस तरह के नाम बना लेते हैं। अब ये राइट चीज़ अगर तो ये सच है कि ये जो शेर वाला वाकया, तो ये एक अनहोनी सी चीज़ है। यानी हिस्ट्री में तो काफ़ी लोगों के नाम इस तरह से आते हैं, बल्कि एक जहांगीर के ज़माने में था जिसका नाम शेर अफगन फिर उसे खिताब मिला था, उसने भी जाके शेर का जबड़ा जो है वो फाड़ दिया अगली वीडियो में देखते था। हैं। बहुत बहुत मशहूर पहलवान गुजरे हैं, जैसे रुस्तम सराब का वाक्य है, वो भी उधर है ईरान के गुजरे हुए हैं। उस ज़माने में ये पहलवानी होती थी पहले ज़माने में, और जितने भी जंगी होती थी उनमें पहलवान जाया करते थे। बहुत अच्छी डॉक्यूमेंट्री, और हम अगला पार्ट देखेंगे और आपके साथ भी शेयर करेंगे वो भी। हाँ, अभी तक जितना भी हमें देखा है, बहुत ज़्यादा तजस्सुस पैदा हो गया है इनके बारे में और भी जानने का। और अगली वीडियो में चेक करते हैं और भी इनके जो वाकयात हैं। हम तो इंतज़ार नहीं कर सकते, हम तो देखेंगे, आप भी देखें। और मिलते हैं अगली वीडियो में दूसरे पार्ट के साथ। तब तक के लिए अपना ख्याल रखें, दुआ में याद रखें। रब रखा। अल्लाह हाफ़िज़।